ਗਰਮੀ ਕਰਕੇ ਬਦਲਿਆ ਸਕੂਲਾਂ ਦਾ ਸਮਾਂ, ਸੂਬਾ ਸਰਕਾਰ ਨੇ ਜਾਰੀ ਕੀਤੇ ਨੇ ਹੁਕਮ। ਹੀਟ ਵੇਵ ਚੱਲਣ ਕਰਕੇ ਫੈਸਲਾ ਲਿਆ ਗਿਆ, ਬੱਚੇ ਸਕੂਲਾਂ 'ਚ ਬਿਮਾਰ ਹੋ ਰਹੇ ਨੇ। 7 ਤੋਂ 12 ਵਜੇ ਤੱਕ ਸਾਰੇ ਸਕੂਲ ਖੁੱਲਣਗੇ, ਸਵੇਰ 7 ਵਜੇ ਸਕੂਲ ਖੁੱਲੇਗਾ, 12 ਵਜੇ ਛੁੱਟੀ ਹੋ ਜਾਵੇਗੀ। ਜੇ ਗੱਲ ਕਰੀਏ ਡਬਲ ਸ਼ਿਫਟ ਵਾਲੇ ਸਕੂਲ ਦੀ, ਡਬਲ ਸ਼ਿਫਟ ਵਾਲੇ ਦਾ ਵੀ ਟਾਈਮ ਮੈਂਸ਼ਨ ਕੀਤਾ ਹੋਇਆ ਹੈ, ਜਿਹੜੇ ਤੁਹਾਨੂੰ ਦੱਸਦੀ ਹੈ ਕਿ ਪਹਿਲੀ ਸ਼ਿਫਟ 7 ਤੋਂ 11:30 ਲੱਗੇਗੀ ਅਤੇ 11:45 ਤੋਂ 4:15 ਤੱਕ ਦੂਜੀ ਸ਼ਿਫਟ ਲੱਗੇਗੀ। ਜਿਹੜੇ ਦੋਹਰੀ ਸ਼ਿਫਟ ਵਾਲੇ ਸਕੂਲ ਨੇ ਤਾਂ ਜਿਹੜੀ ਗਰਮੀਆਂ ਨੇ ਉਹ ਆਪਣੀ ਚਰਮ ਸੀਮਾ 'ਤੇ ਆ, ਹੀਟ ਵੇਵ ਚੱਲਣ ਲੱਗ ਗਈ ਹੈ, ਯਾਨੀ ਕਿ ਲੂ ਚੱਲਣ ਲੱਗ ਗਈ ਹੈ, ਅਤੇ ਜਿਸ ਦਾ ਸਭ ਤੋਂ ਜ਼ਿਆਦਾ ਖਤਰਾ ਬੱਚਿਆਂ ਨੂੰ ਹੁੰਦਾ ਹੈ, ਨਿੱਕੇ ਨਿਆਣਿਆਂ ਨੂੰ ਹੁੰਦਾ ਹੈ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਭਰੀ ਦੁਪਹਿਰ ਦੇ ਅੰਦਰ ਸਕੂਲਾਂ ਤੋਂ ਘਰ ਵਾਪਸ ਆਉਂਦੇ ਨੇ। ਤਾਂ ਸਰਕਾਰ ਨੇ ਧੁੱਪ ਚੜ੍ਹਨ ਤੋਂ ਪਹਿਲਾਂ ਤਿੱਖੀ ਸਿਖਰ 'ਤੇ ਧੁੱਪ ਚੜ੍ਹਨ ਤੋਂ ਪਹਿਲਾਂ ਇਹ ਫੈਸਲਾ ਲਿਆ ਅਤੇ ਸਕੂਲਾਂ ਦਾ ਸਮਾਂ ਚੇਂਜ ਕਰ ਦਿੱਤਾ ਹੈ। ਹਾਲਾਂਕਿ ਜੂਨ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਪੈ ਜਾਣਗੀਆਂ, ਪਰ ਹਾਲੇ ਜੂਨ ਆਉਣ ਨੂੰ ਕਾਫੀ ਸਮਾਂ ਪਿਆ ਹੈ, ਜਿਸ ਨੂੰ ਦੇਖਦੇ ਹੋਏ ਸੂਬਾ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਅਤੇ ਸਕੂਲਾਂ ਦਾ ਸਮਾਂ ਚੇਂਜ ਕਰ ਦਿੱਤਾ ਗਿਆ ਹੈ। ਸਵੇਰੇ 7 ਵਜੇ ਤੋਂ ਸਕੂਲ ਲੱਗਣਗੇ ਅਤੇ 12 ਵਜੇ ਛੁੱਟੀ ਹੋਇਆ ਕਰੇਗੀ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਹਰਿਆਣਾ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਗਰਮੀਆਂ ਕਰਕੇ, ਜਿਹੜੀ ਗਰਮੀ ਹੈ ਉਸ ਕਰਕੇ ਸਕੂਲਾਂ ਦਾ ਸਮਾਂ ਚੇਂਜ ਕੀਤਾ ਜਾਵੇ। ਹਰੇਕ ਪ੍ਰਾਈਵੇਟ ਮਾਨਤਾ ਪ੍ਰਾਪਤ ਸਰਕਾਰੀ ਹਰੇਕ ਸਕੂਲ ਦਾ ਸਮਾਂ 7 ਵਜੇ ਤੋਂ ਲੈ ਕੇ 12 ਵਜੇ ਤੱਕ ਹੋਵੇਗਾ, ਜਵਾਕਾਂ ਨੂੰ 12 ਵਜੇ ਛੁੱਟੀ ਹੋ ਜਾਵੇਗੀ। ਤਾਂ ਹਰਿਆਣਾ ਸਰਕਾਰ ਵੱਲੋਂ ਵਾਰ-ਵਾਰ ਤੁਹਾਨੂੰ ਇਸ ਕਰਕੇ ਦੱਸ ਰਹੇ ਹਾਂ, ਹਰਿਆਣਾ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਨੇ ਉਹ ਬਿਮਾਰ ਹੋ ਸਕਦੇ ਨੇ, ਲੂ ਚੱਲ ਰਹੀ ਹੈ, ਹੀਟ ਵੇਵ ਚੱਲ ਰਹੀ ਹੈ, ਜਿਸ ਕਰਕੇ ਸਕੂਲਾਂ ਦਾ ਸਮਾਂ ਥੋੜ੍ਹਾ ਜਲਦ ਕੀਤਾ ਜਾਵੇ। ਸਵੇਰ 7 ਵਜੇ ਸਕੂਲ ਖੁੱਲ੍ਹ ਜਾਇਆ ਕਰਨ ਅਤੇ 12 ਵਜੇ ਬੰਦ ਹੋ ਜਾਇਆ ਕਰਨ। ਤਾਂ ਵੱਡੀ ਖਬਰ ਹੈ, ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਜਿਹਨਾਂ ਬੱਚਿਆਂ ਦਾ ਸਕੂਲ, ਯਾਨੀ ਕਿ ਕੋਈ ਪ੍ਰਾਈਵੇਟ ਸਕੂਲ ਜੇ ਸਮਾਂ ਚੇਂਜ ਨਹੀਂ ਕਰਦਾ ਤਾਂ ਉਸ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਤਾਂ ਕਰਕੇ ਵੱਧ ਤੋਂ ਵੱਧ ਖਬਰ ਸ਼ੇਅਰ ਕਰੋ ਅਤੇ ਲੋਕਾਂ ਨੂੰ ਅਵੇਅਰ ਕਰੋ।